ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੀ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ ਕਿ ਭਾਰਤੀ ਵਿਦਿਆਰਥੀ ਹੋਣਗੇ ਕੈਨੇਡਾ ਤੋਂ ਡਿਪੋਰਟ, ਵਿਰੋਧੀ ਲੀਡਰ ਦੀ ਟਰੂਡੋ ਨੂੰ ਮੰਗ। ਇੱਕ ਵਾਰ ਫਿਰ ਹੋਇਆ ਵਿਆਜ ਦਰਾਂ ਵਿੱਚ ਵਾਧਾ। ਬੈਂਕ ਆਫ ਕੈਨੇਡਾ ਨੇ ਵਿਆਜ ਦਰ 4.75% ਦੀ ਕੀਤੀ। ਹਵਾ ਹੀ ਬਣ ਰਹੀ ਹੈ ਖਤਰਾ, ਧੂਏ ਨਾਲ ਖਤਰਨਾਕ ਹਵਾ ਬਰਕਰਾਰ। ਜੰਗਲ ਦੀ ਅੱਗ ਦੇ ਬਾਰੇ ਬੋਲੇ ਟਰੂਡੋ, ਜਾਣੋ ਕੀ ਕਰ ਰਹੀ ਹੈ ਸਰਕਾਰ। ਕੀ ਡਿਪੋਰਟ ਹੋਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਟਰੂਡੋ ਸਰਕਾਰ ਦਾ ਸਾਥ ਮਿਲੇਗਾ? ਇਹ ਸਵਾਲ ਲਗਾਤਾਰ ਖੜਾ ਹੋ ਰਿਹਾ ਹੈ। ਵਿਰੋਧੀ ਧਿਰ ਦੇ ਆਗੂ ਹੁਣ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਉਤਰੇ ਹਨ, ਜਿੱਥੇ ਉਹਨਾਂ ਵੱਲੋਂ ਲਿਬਰਲ ਸਰਕਾਰ ਨੂੰ ਮੰਗ ਕੀਤੀ ਗਈ ਕਿ ਇਹਨਾਂ ਵਿਦਿਆਰਥੀਆਂ ਨੂੰ ਡਿਪੋਰਟ ਨਾ ਕੀਤਾ ਜਾਵੇ, ਬਲਕਿ ਇਹਨਾਂ ਨੂੰ ਪੱਕੇ ਹੋਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ। 700 ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਕਰਨ ਦਾ ਮਾਮਲਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਟਰੂਡੋ ਸਰਕਾਰ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਵੇਗੀ? ਹਾਲ ਹੀ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਇਸ ਮੁੱਦੇ ਦੇ ਉੱਪਰ ਬੋਲੇ ਨੇ, ਜਿੱਥੇ ਉਹਨਾਂ ਨੇ ਲਿਬਰਲ ਸਰਕਾਰ ਤੋਂ ਇਹਨਾਂ ਵਿਦਿਆਰਥੀਆਂ ਦੇ ਸੰਬੰਧ ਵਿੱਚ ਖਾਸ ਮੰਗ ਕੀਤੀ ਹੈ। ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉੱਠਿਆ, ਜਿੱਥੇ ਪਾਰਲੀਮੈਂਟ ਵਿੱਚ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਏਵ ਨੇ ਲਿਬਰਲ ਸਰਕਾਰ ਤੋਂ ਮੰਗ ਕੀਤੀ ਕਿ ਜਾਲੀ ਕਾਗਜ਼ਾਤ ਦੇ ਨਾਲ ਕੈਨੇਡਾ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਡੈਪੋਟੇਸ਼ਨ ਰੋਕ ਦਿੱਤੀ ਜਾਵੇ ਤੇ ਉਹਨਾਂ ਨੂੰ ਕੈਨੇਡਾ ਵਿੱਚ ਪੱਕਾ ਹੋਣ ਦਾ ਮੌਕਾ ਮਿਲਣਾ ਚਾਹੀਦਾ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਵਿਦਿਆਰਥੀ ਆਪਣੇ ਹੱਕਾਂ ਵਾਸਤੇ ਪ੍ਰਦਰਸ਼ਨ ਕਰ ਰਹੇ ਨੇ। ਕਈ ਲੀਡਰ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਏ ਨੇ, ਜਿਨ੍ਹਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਇਹਨਾਂ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਨਾ ਕਰੇ, ਕਿਉਂਕਿ ਇਹਨਾਂ ਵਿਦਿਆਰਥੀਆਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਆਫਰ ਲੈਟਰ ਨਕਲੀ ਹਨ। ਇਹਨਾਂ ਵਿਦਿਆਰਥੀਆਂ ਨੂੰ ਵੀ ਉਸ ਵੇਲੇ ਪਤਾ ਚੱਲਿਆ ਜਦੋਂ ਉਹਨਾਂ ਵੱਲੋਂ ਪੀਆਰ ਲਈ ਅਪਲਾਈ ਕੀਤਾ ਗਿਆ। ਬੈਂਕ ਆਫ ਕੈਨੇਡਾ ਵੱਲੋਂ ਇੱਕ ਵਾਰ ਫਿਰ ਤੋਂ ਵਿਆਜ ਦਰਾਂ ਵਿੱਚ ਵਾਧਾ ਕੀਤਾ ਗਿਆ। ਵਿਆਜ ਦਰਾਂ ਦੇ ਵਿੱਚ 25 ਅੰਕਾਂ ਦਾ ਵਾਧਾ ਹੋਣ ਤੋਂ ਬਾਅਦ ਹੁਣ ਵਿਆਜ ਦਰਾਂ 4.75% ਦੇ ਉੱਪਰ ਪਹੁੰਚ ਗਈਆਂ ਨੇ। ਇਸ ਤੋਂ ਪਹਿਲਾਂ ਵੀ ਬੈਂਕ ਆਫ ਕੈਨੇਡਾ ਨੇ ਅਜਿਹਾ ਕਦਮ ਕਈ ਵਾਰ ਚੁੱਕਿਆ। ਬੈਂਕ ਆਫ ਕੈਨੇਡਾ ਨੇ ਵਿਆਜ ਦਰ ਨੂੰ ਵਧਾ ਕੇ 4.75% ਕਰ ਦਿੱਤਾ ਹੈ। ਮੌਜੂਦਾ ਸਮੇਂ 25 ਅੰਕਾਂ ਦਾ ਵਾਧਾ ਕੀਤਾ ਗਿਆ। ਜੀ ਹਾਂ, ਬੈਂਕ ਆਫ ਕੈਨੇਡਾ ਨੇ ਇੱਕ ਵਾਰ ਫਿਰ ਤੋਂ ਵਿਆਜ ਦਰਾਂ ਵਧਾਈਆਂ ਨੇ, ਜਿੱਥੇ ਇਹਨਾਂ ਵਿੱਚ 25% ਅੰਕਾਂ ਦਾ ਵਾਧਾ ਕਰ ਦਿੱਤਾ ਗਿਆ। ਨਵੇਂ ਐਲਾਨ ਵਿੱਚ ਕੇਂਦਰੀ ਬੈਂਕ ਦੀ ਵਿਆਜ ਦਰ 4.5% ਤੋਂ ਵੱਧ ਕੇ 4.75% ਹੋ ਗਈ ਹੈ। ਬੈਂਕ ਨੇ ਜਨਵਰੀ ਦੌਰਾਨ ਵਿਆਜ ਦਰ ਨੂੰ ਵਧਾ ਕੇ 4.5% ਕੀਤਾ ਸੀ ਤੇ ਉਸ ਤੋਂ ਬਾਅਦ ਮਾਰਚ ਅਤੇ ਅਪ੍ਰੈਲ ਮਹੀਨੇ ਅੰਦਰ ਵਿਆਜ ਦਰਾਂ ਇਸੇ ਪੱਧਰ ਤੇ ਬਰਕਰਾਰ ਰੱਖੀਆਂ ਗਈਆਂ। ਬੈਂਕ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਵਾਧਾ ਇਸ ਗੱਲ ਤੇ ਨਿਰਭਰ ਕਰੇਗਾ ਕਿ ਆਰਥਿਕਤਾ ਦੀ ਕੀ ਸਥਿਤੀ ਰਹਿੰਦੀ ਹੈ। ਅੰਕੜਿਆਂ ਵਿੱਚ ਸਾਹਮਣੇ ਆਇਆ ਕਿ ਕੈਨੇਡੀਅਨ ਆਰਥਿਕਤਾ ਅੰਦਰ ਉਮੀਦ ਨਾਲੋਂ ਵੱਧ ਤੇਜ਼ੀ ਆਈ ਹੈ। 9 ਮਹੀਨੇ ਲਗਾਤਾਰ ਇੱਕੋ ਜਿਹੇ ਅੰਕੜੇ ਦਰਜ ਕਰਨ ਤੋਂ ਬਾਅਦ ਮਹਿੰਗਾਈ ਦਰ ਵਿੱਚ ਪਿਛਲੇ ਮਹੀਨੇ ਵਾਧਾ ਦਰਜ ਹੋਇਆ। ਬੈਂਕ ਦਾ ਇਹ ਤਾਜ਼ਾ ਐਲਾਨ ਵਿਆਜ ਦਰਾਂ ਨੂੰ ਸਾਲ 2001 ਤੋਂ ਬਾਅਦ ਦੇ ਸਭ ਤੋਂ ਉਤਲੇ ਪੱਧਰ ਤੇ ਲੈ ਗਿਆ ਹੈ। ਹਾਲਾਂਕਿ ਇਨਵੈਸਟਰਸ ਅਤੇ ਅਰਥਸ਼ਾਸਤਰੀਆਂ ਦਾ ਸੋਚਣਾ ਹੈ ਕਿ ਬੈਂਕ ਵੱਲੋਂ ਵਿਆਜ ਦਰ ਵਧਾਉਣ ਦੀ ਸੰਭਾਵਨਾ ਬਹੁਤ ਘੱਟ ਹੈ ਅਤੇ ਉਹਨਾਂ ਦੀ ਪੇਸ਼ਨਗੋਈ ਸੀ ਕਿ ਬੈਂਕ ਸ਼ਾਇਦ ਇਸ ਸਾਲ ਦੇ ਅੰਤ ਤੱਕ ਅਜਿਹਾ ਕਰੇਗਾ। ਪਰ ਹੁਣ ਕੁਝ ਐਕਸਪਰਟਸ ਦਾ ਸੋਚਣਾ ਹੈ ਕਿ ਆਉਂਦੇ ਕੁਝ ਸਮੇਂ ਵਿੱਚ ਵਿਆਜ ਦਰਾਂ ਹੋਰ ਉੱਤੇ ਵੀ ਜਾ ਸਕਦੀਆਂ ਨੇ। ਅਰਥਸ਼ਾਸਤਰੀ ਲਗਾਤਾਰ ਇਸ ਦੇ ਨਾਲ ਜੁੜਿਆ ਹੋਇਆ ਆਪਣਾ ਪੱਖ ਰੱਖਦੇ ਹੋਏ ਦਿਖਾਈ ਦੇ ਰਹੇ ਹਨ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਬੈਂਕ ਵੱਲੋਂ ਵਿਆਜ ਦਰਾਂ ਦੇ ਵਿੱਚ ਕਈ ਵਾਰ ਵਾਧਾ ਕੀਤਾ ਗਿਆ, ਜਿਸ ਦਾ ਅਸਰ ਸਿੱਧਾ ਹਾਊਸਿੰਗ ਮਾਰਕੀਟ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈ। ਹਵਾ ਦੀ ਗੁਣਵੱਤਾ, ਇਸ ਦੇ ਬਾਰੇ ਲਗਾਤਾਰ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਕੈਨੇਡਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜੋ ਇਸ ਸਮੇਂ ਜੰਗਲ ਦੀ ਅੱਗ ਲੱਗੀ ਹੋਈ ਹੈ, ਉਸ ਤੋਂ ਬਾਅਦ ਹਵਾ ਦੀ ਗੁਣਵੱਤਾ ਉੱਪਰ ਇਸ ਦਾ ਅਸਰ ਪੈ ਰਿਹਾ ਹੈ। ਮਾਹਰਾਂ ਵੱਲੋਂ ਵੀ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ। ਆਟਵਾ ਵਿੱਚ ਧੂਏ ਵਾਲੀ ਖਤਰਨਾਕ ਹਵਾ ਬਰਕਰਾਰ ਹੈ। ਹਵਾ ਸਾਫ਼ ਹੋਣ ਨੂੰ ਕਈ ਦਿਨ ਲੱਗ ਸਕਦੇ ਨੇ। ਜੀ ਹਾਂ, ਪੱਛਮੀ ਕਿਊਬੈਕ ਅਤੇ ਪੂਰਬੀ ਓਨਟਾਰੀਓ ਵਿੱਚ ਲੱਗੀ ਜੰਗਲ ਦੀ ਅੱਗ ਤੋਂ ਫੈਲ ਰਹੇ ਧੂਏ ਕਾਰਨ ਆਟਵਾ ਇਲਾਕੇ ਵਿੱਚ ਹਵਾ ਦੀ ਗੁਣਵੱਤਾ ਖਾਸੀ ਪ੍ਰਭਾਵਿਤ ਹੋਈ ਹੈ। ਇਨਵਾਇਰਨਮੈਂਟ ਕੈਨੇਡਾ ਦਾ ਏਅਰ ਕੁਆਲਿਟੀ ਹੈਲਥ ਇੰਡੈਕਸ ਆਟਵਾ, ਕਿੰਗਸਟਨ, ਕੌਰਨਵਾਲ ਅਤੇ ਵੈਲਵਿਲ ਇਲਾਕੇ ਵਿੱਚ 10+ ਦਰਜ ਹੋਇਆ, ਜਿਸ ਨੂੰ ਲੋਕਾਂ ਦੀ ਸਿਹਤ ਵਾਸਤੇ ਬਹੁਤ ਨੁਕਸਾਨਦੇਹ ਮੰਨਿਆ ਜਾਂਦਾ ਹੈ। ਹਵਾ ਦੀ ਗੁਣਵੱਤਾ ਦੇ ਪੈਮਾਨੇ ਤੇ ਇਹ ਹੁਣ ਤੱਕ ਦਾ ਸਭ ਤੋਂ ਉੱਚਾ ਪੱਧਰ ਹੈ। ਬਹੁਤ ਜ਼ਿਆਦਾ ਜ਼ੋਖਮ ਪੱਧਰ ਦਾ ਮਤਲਬ ਹੈ ਕਿ ਲੋਕਾਂ ਨੂੰ ਬਾਹਰ ਦੀਆਂ ਐਕਟੀਵਿਟੀਜ਼ ਨੂੰ ਘੱਟ ਕਰਨ ਅਤੇ ਪ੍ਰਦੂਸ਼ਣ ਤੋਂ ਸਿਹਤ ਸਮੱਸਿਆ ਹੋ ਸਕਣ ਵਾਲੇ ਲੋਕ, ਜਿਵੇਂ ਕਿ ਬਜ਼ੁਰਗ, ਬੱਚੇ ਅਤੇ ਗਰਭਵਤੀ ਔਰਤਾਂ ਨੂੰ ਬਾਹਰਲੀਆਂ ਐਕਟੀਵਿਟੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹਾਈ ਰਿਸਕ ਦਾ ਮਤਲਬ ਹੈ ਕਿ ਸੰਭਾਵਿਤ ਖਤਰੇ ਵਾਲੇ ਲੋਕਾਂ ਨੂੰ ਬਾਹਰੀ ਐਕਟੀਵਿਟੀਜ਼ ਘੱਟ ਕਰਨੀਆਂ ਚਾਹੀਦੀਆਂ ਨੇ ਤੇ ਆਮ ਲੋਕਾਂ ਨੂੰ ਇਸ ਨੂੰ ਮੁੜ ਵਿਚਾਰਨਾ ਚਾਹੀਦਾ ਹੈ।
ਮੱਧਮ ਰਿਸਕ ਦੇ ਵਿੱਚ ਜੋਖਮ ਵਾਲੇ ਯਾਨੀ ਕਿ ਸਿਹਤ ਸਮੱਸਿਆ ਹੋ ਸਕਣ ਵਾਲੇ ਲੋਕਾਂ ਨੂੰ ਬਾਹਰ ਜਾਣ ਲੱਗਿਆਂ ਮੁੜ ਵਿਚਾਰ ਕਰਨਾ ਚਾਹੀਦਾ ਹੈ। ਮੌਸਮ ਅੰਦਾਜ਼ਿਆਂ ਦੇ ਮੁਤਾਬਕ ਪੱਛਮੀ ਕਿਬੈਕ ਦੇ ਵਿੱਚ ਹਵਾ ਦੀ ਮਾੜੀ ਗੁਣਵੱਤਾ ਕੁਝ ਹੋਰ ਦਿਨ ਰਹਿ ਸਕਦੀ ਹੈ, ਕਿਉਂਕਿ ਪੂਰਬੀ ਓਨਟਾਰੀਓ ਦੇ ਵਿੱਚ ਵੀਰਵਾਰ ਨੂੰ ਹਵਾ ਅੰਦਰ ਸੁਧਾਰ ਹੋਵੇਗਾ, ਪਰ ਸ਼ੁੱਕਰਵਾਰ ਤੱਕ ਇਸ ਦੇ ਫਿਰ ਤੋਂ ਨਿਗਾਰ ਜਾਣ ਦਾ ਅੰਦਾਜ਼ਾ ਹੈ। ਹਵਾ ਦੀ ਵਿਗੜੀ ਗੁਣਵੱਤਾ ਕਾਰਨ ਬਹੁਤ ਸਾਰੇ ਸਕੂਲ, ਬੋਰਡ ਅਤੇ ਖੇਡ ਸੰਸਥਾਵਾਂ ਨੇ ਆਪਣੀਆਂ ਐਕਟੀਵਿਟੀਜ਼ ਰੱਦ ਕਰ ਦਿੱਤੀਆਂ ਜਾਂ ਫਿਰ ਉਹਨਾਂ ਵੱਲੋਂ ਬਦਲਾਵ ਕੀਤਾ ਜਾ ਰਿਹਾ ਹੈ। ਕਿੰਗਸਟਨ ਵਰਗੀਆਂ ਕੁਝ ਮਿਊਨਿਸਪੈਲਿਟੀਜ਼ ਤਾਂ ਲੋਕਾਂ ਨੂੰ ਕਮਿਊਨਿਟੀ ਸੈਂਟਰ ਅਤੇ ਲਾਇਬ੍ਰੇਰੀਜ਼ ਵਿੱਚ ਆਉਣ ਨੂੰ ਕਹਿ ਰਹੀਆਂ ਨੇ, ਜੇਕਰ ਲੋਕ ਅੰਦਰ ਆ ਕੇ ਧੂਏ ਵਾਲੀ ਹਵਾ ਤੋਂ ਬਚਣਾ ਚਾਹੁੰਦੇ ਨੇ। ਵਾਈਲਡ ਫਾਇਰ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਬਿਆਨ ਸਾਹਮਣੇ ਹੈ, ਜਿੱਥੇ ਉਹਨਾਂ ਨੇ ਮੌਜੂਦਾ ਸਥਿਤੀ ਦਾ ਜ਼ਿਕਰ ਕੀਤਾ ਤੇ ਨਾਲ ਹੀ ਦੱਸਿਆ ਕਿ ਸਰਕਾਰ ਵੱਲੋਂ ਕੀ ਕਦਮ ਚੁੱਕਿਆ ਜਾ ਰਿਹਾ ਹੈ। ਮੌਜੂਦਾ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਵੱਲੋਂ ਮੌਜੂਦਾ ਹਾਲਾਤਾਂ ਦੇ ਨਾਲ ਜਾਣੂ ਕਰਵਾਇਆ ਗਿਆ। ਪਾਰਲੀਮੈਂਟ ਹਿੱਲ ਦੇ ਬਾਹਰ ਇੱਕ ਨਿਊਜ਼ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਪ੍ਰਧਾਨ ਮੰਤਰੀ ਵੱਲੋਂ ਦੱਸਿਆ ਗਿਆ ਕਿ ਹੁਣ ਸਰਕਾਰ ਵੱਲੋਂ ਜੰਗਲ ਦੀ ਅੱਗ ਦੇ ਸੰਬੰਧ ਵਿੱਚ ਕੀ ਕਦਮ ਚੁੱਕੇ ਜਾ ਰਹੇ ਨੇ। If he had any advice for my son who's going into grade 4 next year, and he said it gets better. It's a little challenging, but not too bad. But having those moments to thank families and engage with the people on the front lines who are showing the very best of Canadians in stepping up is something I think we all need to be taking time to do, to recognize the first responders in our communities, those who are there to keep us all safe, even through the most difficult and devastating of times. In a moment, Minister Anand will speak to the current status of Canadian Armed Forces deployment in Alberta, Nova Scotia and Quebec. There are hundreds of Armed Forces members now deployed. Additionally, the CAF is helping with everything from delivering food and supplies to people in Mingani, Quebec, to providing logistics support for water bombers at CFB Greenwood. Over to Minister Blair. I want to recognise the air quality statements that have been issued by Environment Canada because of wildfire smoke. People across the country are being affected. We're seeing vulnerable people at risk, outdoor events cancelled, kids having to be kept inside at recess. I can't help but think, from my conversation with Liam yesterday to conversations with my own kids, the past few years have been challenging for kids. Whether it was through the pandemic, whether it was readjusting to school, whether it's now dealing with wildfires that have everyone really worried and smoke that's preventing them from going to play outside. I want to thank kids for continuing to play safe, to be safe, and to help around the house and to help their families get through these scary times, including all the kids who can't return to their homes all the way across the country. Please listen to your local health agencies about how to stay safe. Health Product Association ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਵੱਲੋਂ ਨਿਊਜ਼ ਕਾਨਫਰੰਸ ਦੌਰਾਨ ਆਪਣੇ ਵਿਚਾਰ ਸਾਂਝੇ ਕੀਤੇ ਗਏ ਤੇ ਨਾਲ ਹੀ ਆਪਣੀ ਫਿਕਰ ਪ੍ਰਗਟਾਉਂਦੇ ਹੋਏ ਦਿਖਾਈ ਦਿੱਤੇ ਨੇ। Health Product Association ਵੱਲੋਂ ਆਪਣੀ ਫਿਕਰ ਦਾ ਪ੍ਰਗਟਾਵਾ ਕੀਤਾ ਗਿਆ। ਹੁਣ ਜੋ ਨਵੇਂ ਰੈਗੂਲੇਸ਼ਨਸ ਲਾਗੂ ਕੀਤੇ ਗਏ, ਇਸ ਤੋਂ ਬਾਅਦ ਐਸੋਸੀਏਸ਼ਨ ਇਸ ਬਾਰੇ ਆਪਣਾ ਪੱਖ ਰੱਖਦੀ ਹੋਈ ਦਿਖਾਈ ਦਿੱਤੀ। ਉਹਨਾਂ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਹੈ। A trade association dedicated to natural health, organic and wellness products in Canada. I'm joined today by my colleague Jules Gorham, Director of Regulatory Affairs and Policy, along with two of our members, Gavin Ma, President of Biomed International, and Cheryl Grant, President and CEO of Vitality Products. Natural health products contribute to a healthy lifestyle, a robust economy, and support proactive healthcare. 71% of Canadians use natural health products, like vitamins, supplements, toothpaste, sunscreen, and deodorant. This sector contributes $11.3 billion to the Canadian economy and sustains 54,000 jobs, many of which are in small to medium-sized companies. Canada's natural health product approval system is considered a world leader. Countries like Australia have looked to us to guide their regulations. Despite these successes, Health Canada has introduced new labeling requirements and, more recently, cost recovery fees. These major regulatory changes are under a broken and outdated self-care framework that stands to have substantial implications for public health and for the economy.
In 2014, the self-care framework was proposed, separating lower-risk products like over-the-counter medications, cosmetics, and NHPs from pharmaceutical drugs. Yet almost 10 years later, this framework remains incomplete. Despite this, Health Canada continues to push through regulatory changes in a piecemeal approach that does not consider the overall framework, presents inconsistencies with other lower-risk products, and does nothing to combat foreign, unmonitored, and unregulated products, which are easily accessible through international online marketplaces. Protecting the health and safety of Canadians is a top priority the natural health product industry and Health Canada share. ਵਿਆਜ ਦਰਾਂ ਦੇ ਵਿੱਚ ਵਾਧਾ ਹੋਇਆ, ਜਿਸ ਤੋਂ ਬਾਅਦ ਵਿੱਤ ਮੰਤਰੀ ਦਾ ਬਿਆਨ ਸਾਹਮਣੇ ਹੈ। ਉਹਨਾਂ ਵੱਲੋਂ ਇਸ ਸੰਬੰਧੀ ਆਪਣਾ ਪੱਖ ਰੱਖਿਆ ਗਿਆ। ਦੱਸ ਦਈਏ ਕਿ ਬੈਂਕ ਆਫ ਕੈਨੇਡਾ ਵੱਲੋਂ 25 ਅੰਕਾਂ ਦਾ ਵਾਧਾ ਵਿਆਜ ਦਰਾਂ ਵਿੱਚ ਕੀਤਾ ਗਿਆ। ਬੈਂਕ ਵੱਲੋਂ ਵਿਆਜ ਦਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕੀਤਾ ਗਿਆ, ਜਿਸ ਤੋਂ ਬਾਅਦ ਇਸ ਬਾਰੇ ਫਾਈਨਾਂਸ ਮਿਨਿਸਟਰ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਦੱਸ ਦਈਏ ਕਿ ਬੈਂਕ ਆਫ ਕੈਨੇਡਾ ਵੱਲੋਂ ਹੁਣ ਵਿਆਜ ਦਰਾਂ ਵਿੱਚ 25 ਅੰਕਾਂ ਦਾ ਵਾਧਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਫ੍ਰੀਲੈਂਡ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। I want to underscore for Canadians why they should be confident in the strength and resilience of the Canadian economy. Canada saw the strongest economic growth in the G7 in 2022, and in the first quarter of this year, our economy grew by 3.1%, the strongest in the G7. Just this morning, the OECD predicted that the Canadian economy will see the fastest rate of growth on average in the G7 for 2023 and 2024. In April, after we tabled the budget, S&P reiterated Canada's AAA credit rating, and Canada has both the lowest deficit to GDP and the lowest net debt to GDP ratio in the G7, lower than our two other G7 AAA rated peers, the US and Germany, and also lower than some other major AAA rated economies like the Netherlands. Most important of all, there are 900,000 more Canadians working today than there were working before COVID first hit. In the first 4 months of 2023, the Canadian economy added nearly 250,000 jobs. We have now recovered 129% of the jobs that were lost in the first months of the pandemic, compared to just 115% in the United States. And at 5%, Canada's unemployment rate remains near its historic low. That really matters in the lives of Canadians across the country. ਵਿਰੋਧੀ ਲੀਡਰ ਨੂੰ ਚਿੰਤਾ ਹੈ ਤੇ ਉਹਨਾਂ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਲਗਾਤਾਰ ਆਪਣਾ ਪੱਖ ਰੱਖ ਰਹੇ ਨੇ ਤੇ ਉਹਨਾਂ ਵੱਲੋਂ ਟਰੂਡੋ ਸਰਕਾਰ ਦੇ ਉੱਪਰ ਸਵਾਲ ਵੀ ਖੜੇ ਕੀਤੇ ਜਾ ਰਹੇ ਹਨ। ਪਾਰਟੀ ਕਾਕਸ ਐਡਰੈਸ ਦੌਰਾਨ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਬੋਲੇ ਨੇ, ਜਿੱਥੇ ਉਹਨਾਂ ਵੱਲੋਂ ਆਪਣੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਇਹ ਚਿੰਤਾ ਆਰਥਿਕਤਾ ਦੇ ਨਾਲ ਜੁੜੀ ਹੋਈ ਹੈ। ਦੱਸੀਏ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਲਗਾਤਾਰ ਟਰੂਡੋ ਸਰਕਾਰ ਦੇ ਉੱਪਰ ਸਵਾਲ ਖੜੇ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਆਪਣਾ ਪੱਖ ਰੱਖਿਆ ਜਾ ਰਿਹਾ, ਜਿੱਥੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਉਹਨਾਂ ਵੱਲੋਂ ਕਈ ਮੁੱਦਿਆਂ ਦੇ ਉੱਪਰ ਘੇਰਿਆ ਗਿਆ। How do you expect people to pay their bills now? You remember? You told them that debt had no consequences, that interest rates would be low for long, and people could borrow as much as they wanted, and there'd be no problem. And now, in a span of a year, interest rates have gone up by 4.5 percentage points, a 19 times increase in barely a year. Canadians who believed Justin Trudeau enough to take on monster million-dollar mortgages in order to afford the inflated homes that they had to buy in formerly affordable communities now don't know how they're going to make their monthly bills. We already see Canadians experiencing $600 and $700 monthly increases in their mortgage payments. And according to the Bank of Canada, over the next 3 years, a large share of Canadian households will see their mortgage payments go up by 40%. I want you to think of what that means. If you're paying $3,000 a month, you could see your mortgage payment
go up by $1,400. That's over $15,000 a year for a family that brings home 80 grand after tax. That vaporizes a quarter, or in some cases even a third, of their entire take-home pay, not for mortgage payments, but just for increases in mortgage payments. Now, we have, after 8 years of Justin Trudeau, the most indebted households in the G7. Over $2 trillion of household debt. In other words, household debt is equal to the size of the entire Canadian economy today. Think of what this means mathematically. Every 1 percentage point increase in interest rates equals 1% of our GDP. A 2 percentage point increase. Xbox ਦੀ ਵਰਤੋਂ ਕਰਨ ਵਾਲੀ ਸਾਵਧਾਨ ਹੋ ਜਾਓ ਕਿਉਂਕਿ ਬੱਚਿਆਂ ਦੀ ਨਿੱਜੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਅਮਰੀਕਾ ਤੋਂ ਜਾਣਕਾਰੀ ਸਾਹਮਣੇ ਆਈ ਜਿੱਥੇ ਹੁਣ ਮਾਈਕਰੋਸਾਫਟ ਖਿਲਾਫ ਮੁਕੱਦਮਾ ਕੀਤਾ ਗਿਆ। ਮਾਈਕਰੋਸਾਫਟ ਦੇ ਖਿਲਾਫ $20 ਮਿਲੀਅਨ ਦਾ ਜੁਰਮਾਨਾ ਦਰਜ ਕੀਤਾ ਗਿਆ ਹੈ ਤੇ ਅਮਰੀਕਾ ਵੱਲੋਂ ਮਾਈਕਰੋਸਾਫਟ ਤੇ ਕਈ ਗੰਭੀਰ ਇਲਜ਼ਾਮ ਵੀ ਲਗਾਏ ਗਏ। ਜੀ ਹਾਂ, ਮਾਈਕਰੋਸਾਫਟ ਐਕਸਬਾਕਸ ਗੇਮਿੰਗ ਸਿਸਟਮ ਦੇ ਵਿੱਚ ਸਾਈਨ ਅਪ ਕਰਨ ਵੇਲੇ ਬੱਚਿਆਂ ਦੀ ਨਿੱਜੀ ਜਾਣਕਾਰੀ ਇਕੱਠੀ ਕਰਕੇ ਇਸ ਦੀ ਉਲੰਘਣਾ ਕਰਨ ਵਾਸਤੇ $20 ਮਿਲੀਅਨ ਦਾ ਭੁਗਤਾਨ ਹੁਣ ਮਾਈਕਰੋਸਾਫਟ ਵੱਲੋਂ ਕੀਤਾ ਜਾਵੇਗਾ। US ਫੈਡਰਲ ਟ੍ਰੇਡ ਕਮਿਸ਼ਨ ਵੱਲੋਂ ਮਾਈਕਰੋਸਾਫਟ ਤੇ ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਬੱਚਿਆਂ ਤੋਂ ਗੈਰ ਕਾਨੂੰਨੀ ਤੌਰ ਤੇ ਨਿੱਜੀ ਜਾਣਕਾਰੀ ਚੋਰੀ ਕਰਨ ਦਾ ਦੋਸ਼ ਲਗਾਇਆ ਗਿਆ ਸੀ। FTC ਨੇ ਟੈਕ ਜੁਆਇੰਟ ਤੇ ਚਿਲਡਰਨਸ ਆਨਲਾਈਨ ਪ੍ਰਾਈਵੇਸੀ ਪ੍ਰੋਟੈਕਸ਼ਨ ਐਕਟ ਦੀ ਉਲੰਘਣਾ ਕਰਨ ਦਾ ਦੋਸ਼ ਲਗਾਇਆ। FTC ਦੇ ਬਿਊਰੋ ਦੇ ਡਾਇਰੈਕਟਰ ਨੇ ਕਿਹਾ ਕਿ ਇਸ ਕਾਰਵਾਈ ਦੇ ਨਾਲ ਇਹ ਪੂਰੀ ਤਰ੍ਹਾਂ ਨਾਲ ਸਪਸ਼ਟ ਹੋ ਜਾਣਾ ਚਾਹੀਦਾ ਹੈ ਕਿ ਬੱਚਿਆਂ ਦੇ ਅਵਤਾਰ, ਬਾਇਓਮੈਟ੍ਰਿਕ ਡਾਟਾ ਅਤੇ ਸਿਹਤ ਸੰਬੰਧੀ ਜਾਣਕਾਰੀ ਨੂੰ ਚਿਲਡਰਨ ਆਨਲਾਈਨ ਪ੍ਰਾਈਵੇਸੀ ਪ੍ਰੋਟੈਕਸ਼ਨ ਐਕਟ ਤੋਂ ਛੋਟ ਨਹੀਂ ਹੈ। ਇਸ ਤੋਂ ਇਲਾਵਾ ਮਾਈਕਰੋਸਾਫਟ ਨੂੰ ਆਪਣੇ ਐਕਸਬਾਕਸ ਸਿਸਟਮ ਦੇ ਬਾਲ ਗੋਪਨੀਯਤਾ ਅਤੇ ਗੋਪਨੀਯਤਾ ਸੁਰੱਖਿਆ ਵਧਾਉਣ ਲਈ ਵੀ ਕਦਮ ਚੁੱਕਣ ਦੀ ਜ਼ਰੂਰਤ ਹੈ। FTC ਨੇ ਕਿਹਾ ਕਿ ਇਹ ਕੋਪਰਾ ਸੁਰੱਖਿਆ ਨੂੰ ਤੀਜੀ ਧਿਰ ਦੇ ਗੇਮਿੰਗ ਪ੍ਰਸ਼ਾਸਕਾਂ ਤੱਕ ਵਧਾਏਗਾ। ਸਕੂਲ ਦੇ ਸਮਾਗਮ ਦੇ ਬਾਹਰ ਗੋਲੀਆਂ ਚੱਲੀਆਂ, ਗੋਲੀ ਲੱਗਣ ਕਾਰਨ 2 ਦੀ ਜਾਨ ਚਲੀ ਗਈ ਤੇ ਕਈ ਜ਼ਖਮੀ ਹੋਏ ਹਨ। ਪੁਲਿਸ ਅਧਿਕਾਰੀ ਮਾਮਲੇ ਦੀ ਤਫਤੀਸ਼ ਕਰ ਰਹੇ ਹਨ। ਵਰਜੀਨੀਆ ਤੋਂ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਜਿੱਥੇ 2 ਜਾਣਿਆਂ ਦੀ ਜਾਨ ਚਲੀ ਗਈ ਤੇ 5 ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਗੋਲੀਆਂ ਹਾਈ ਸਕੂਲ ਗ੍ਰੈਜੂਏਸ਼ਨ ਸੈਰੇਮਨੀ ਦੌਰਾਨ ਚੱਲੀਆਂ ਨੇ। ਅਧਿਕਾਰੀਆਂ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਇਹ ਘਟਨਾ ਵਰਜੀਨੀਆ ਦੇ ਰਿਚਮੰਡ ਡਾਊਨਟਾਊਨ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਸੈਰੇਮਨੀ ਦੇ ਬਾਹਰ ਗੋਲੀਆਂ ਚੱਲੀਆਂ। 7 ਜਾਣਿਆਂ ਨੂੰ ਗੋਲੀ ਲੱਗੀ ਜਿਨ੍ਹਾਂ ਵਿੱਚੋਂ 2 ਦੀ ਜਾਨ ਚਲੀ ਗਈ ਹੈ। ਜੋ ਇਸ ਮਾਮਲੇ ਦੇ ਨਾਲ ਜੁੜਿਆ ਹੋਇਆ ਸਸਪੈਕਟ ਹੈ ਉਸ ਦੀ ਉਮਰ 19 ਸਾਲ ਦੇ ਕਰੀਬ ਦੱਸੀ ਗਈ। ਉਹ ਮੌਕੇ ਵਾਲੀ ਥਾਂ ਤੋਂ ਫਰਾਰ ਹੋਇਆ ਪਰ ਬਾਅਦ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। 19 ਸਾਲਾ ਇਸ ਸਸਪੈਕਟ ਖਿਲਾਫ ਚਾਰਜਸ ਵੀ ਲਗਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਲੱਗਣ ਕਾਰਨ 5 ਜਾਣੇ ਜ਼ਖਮੀ ਹੋਏ ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ 12 ਹੋਰ ਵੀ ਜ਼ਖਮੀ ਹੋਣ ਦੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਵੱਲੋਂ ਪੀੜਤਾਂ ਦੇ ਨਾਮ ਅਜੇ ਜਨਤਕ ਨਹੀਂ ਕੀਤੇ ਗਏ। ਉਨ੍ਹਾਂ ਵੱਲੋਂ ਮਾਮਲੇ ਦੀ ਵਧੇਰੀ ਜਾਂਚ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਅਗਲੀ ਅਪਡੇਟ ਜਾਰੀ ਕੀਤੀ ਜਾਵੇਗੀ। ਹੁਣ ਤੱਕ ਦੀ ਜਾਣਕਾਰੀ ਦੇ ਵਿੱਚ ਉਨ੍ਹਾਂ ਵੱਲੋਂ ਇਨ੍ਹਾਂ तमाम ਗੱਲਾਂ ਦਾ ਜ਼ਿਕਰ ਕੀਤਾ ਗਿਆ। ਪਨਾਮਾ ਦੇ ਵਿੱਚ ਹੁਣ ਬਾਰਡਰ ਸੰਬੰਧੀ ਇੱਕ ਕਦਮ ਚੁੱਕਿਆ ਗਿਆ ਜਿੱਥੇ ਆਪਰੇਸ਼ਨ ਚਲਾਇਆ ਜਾ ਰਿਹਾ। ਮਾਈਗ੍ਰੈਂਟਸ ਦੀ ਗਿਣਤੀ ਨੂੰ ਘੱਟ ਕਰਨ ਦੇ ਸੰਬੰਧ ਵਿੱਚ ਇੱਕ ਕਦਮ ਚੁੱਕਿਆ ਗਿਆ। ਇਸ ਦੇ ਬਾਰੇ ਲਗਾਤਾਰ ਅਧਿਕਾਰੀ ਵੀ ਜਾਣਕਾਰੀ ਸਾਂਝੀ ਕਰ ਰਹੇ ਹਨ। ਮਨੁੱਖੀ ਤਸਕਰਾਂ ਖਿਲਾਫ ਹੁਣ ਸਖਤ ਕਾਰਵਾਈ ਕੀਤੀ ਜਾਵੇਗੀ। ਪਨਾਮਾ ਵੱਲੋਂ ਇੱਕ ਨਵੇਂ ਆਪਰੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਮਨੁੱਖੀ ਤਸਕਰਾਂ ਦੇ ਖਿਲਾਫ ਹੋਣ ਵਾਲਾ ਹੈ। ਪਨਾਮਾ ਤੋਂ ਇਸ ਨਵੇਂ ਆਪਰੇਸ਼ਨ ਦੇ ਬਾਰੇ ਜਾਣਕਾਰੀ ਸਾਹਮਣੇ ਆਈ ਜਿੱਥੇ ਦੱਸਿਆ ਗਿਆ ਕਿ ਇਹ ਆਪਰੇਸ਼ਨ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ। ਇਹ ਆਪਰੇਸ਼ਨ ਕੋਲੰਬੀਆ ਤੇ ਪਨਾਮਾ ਦੇ ਬਾਰਡਰ ਦੇ ਉੱਪਰ ਸ਼ੁਰੂ ਕੀਤਾ ਜਾ ਰਿਹਾ ਹੈ ਤਾਂ ਕਿ ਕ੍ਰਿਮੀਨਲ ਗੈਂਗਸ ਅਤੇ ਮਨੁੱਖੀ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਇਸ ਬਾਰੇ ਗੱਲ ਕਰਦਿਆਂ ਸਿਕਿਉਰਿਟੀ ਆਫੀਸ਼ੀਅਲਸ ਵੱਲੋਂ ਦੱਸਿਆ ਗਿਆ ਕਿ ਇਸ ਐਗਰੀਮੈਂਟ ਦੇ ਉੱਪਰ ਕੋਲੰਬੀਆ ਅਤੇ ਅਮਰੀਕਾ ਦੀ ਸਰਕਾਰ ਵੱਲੋਂ ਅਪ੍ਰੈਲ ਮਹੀਨੇ ਸਹਿਮਤੀ ਪ੍ਰਗਟਾਈ ਗਈ ਸੀ। ਬਾਰਡਰ ਦੇ ਉੱਪਰ ਮਾਈਗ੍ਰੈਂਟਸ ਦੀ ਗਿਣਤੀ ਨੂੰ ਘੱਟ ਕਰਨ ਦੇ ਸੰਬੰਧ ਵਿੱਚ ਇੱਕ ਕਦਮ ਚੁੱਕਿਆ ਜਾ ਰਿਹਾ ਹੈ। ਪਨਾਮਾ ਵੱਲੋਂ 1200 ਇਮੀਗ੍ਰੇਸ਼ਨ ਏਜੰਟਸ ਡੈਡੀਕੇਟ ਕੀਤੇ ਜਾਣਗੇ। ਰੋਜ਼ਾਨਾ ਹੀ ਜੋ ਵੱਡੀ ਗਿਣਤੀ ਦੇ ਵਿੱਚ ਮਾਈਗ੍ਰੈਂਟਸ ਘਣੇ ਜੰਗਲਾਂ ਦੇ ਵਿੱਚੋਂ ਲੰਘਦੇ ਨੇ ਉਹਨਾਂ ਨੂੰ ਕਾਬੂ ਕਰਨ ਦੇ ਸੰਬੰਧ ਵਿੱਚ ਵੀ ਇੱਕ ਕਦਮ ਚੁੱਕਿਆ ਜਾ ਰਿਹਾ ਹੈ। ਹੁਣ ਪਨਾਮਾ ਦੇ 6 ਹੈਲੀਕਾਪਟਰਸ ਨੂੰ 8 ਨਵੇਂ ਹੈਲੀਕਾਪਟਰਸ ਦੇ ਨਾਲ ਅਮਰੀਕਾ ਵੱਲੋਂ ਬਦਲਿਆ ਜਾਵੇਗਾ।
ਇੱਥੇ ਇਹ ਵੀ ਦੱਸਣਯੋਗ ਹੈ ਕਿ ਪਹਿਲਾਂ ਦੇ ਮੁਕਾਬਲੇ ਬਾਰਡਰ ਪਾਰ ਕਰਕੇ ਆਉਣ ਵਾਲਿਆਂ ਦੀ ਗਿਣਤੀ ਅਮਰੀਕਾ ਵਿੱਚ ਘੱਟ ਦਰਜ ਕੀਤੀ ਜਾ ਰਹੀ ਹੈ ਕਿਉਂਕਿ 11 ਮਈ ਤੋਂ ਬਾਈਡਨ ਪ੍ਰਸ਼ਾਸਨ ਵੱਲੋਂ ਬਾਰਡਰ ਦੇ ਉੱਪਰ ਨਵਾਂ ਕਾਨੂੰਨ ਲਾਗੂ ਕੀਤਾ ਗਿਆ। ਯੂਕਰੇਨ ਦੇ ਮੁੱਦੇ ਦੇ ਉੱਪਰ ਵਾਈਟ ਹਾਊਸ ਦਾ ਬਿਆਨ ਸਾਹਮਣੇ ਹੈ ਜਿੱਥੇ ਉਹਨਾਂ ਨੇ ਯੂਕਰੇਨ ਦੀ ਸਥਿਤੀ ਦਾ ਜ਼ਿਕਰ ਕੀਤਾ ਤੇ ਦੱਸਿਆ ਹੈ ਕਿ ਇਸ ਵਾਸਤੇ ਜ਼ਿੰਮੇਵਾਰ ਕੌਣ ਹੈ ਤੇ ਸਵਾਲ ਵੀ ਪੁੱਛਿਆ ਗਿਆ। ਯੂਕਰੇਨ ਦੇ ਮੁੱਦੇ ਦੇ ਉੱਪਰ ਵਾਈਟ ਹਾਊਸ ਦਾ ਬਿਆਨ ਸਾਹਮਣੇ ਹੈ ਜਿੱਥੇ ਉਹਨਾਂ ਵੱਲੋਂ ਇੱਕ ਸਵਾਲ ਵੀ ਪੁੱਛਿਆ ਗਿਆ ਹੈ। ਹੁਣ ਵਾਈਟ ਹਾਊਸ ਵੱਲੋਂ ਯੂਕਰੇਨ ਬਾਰੇ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। Ukraine in the face of Russia's brutal war of aggression. With that, good to see you. Good to see you. First on Ukraine, does the administration have any better insight on who or what caused the collapse of the dam? So look, we're still assessing what happened. We are indeed in touch with the Ukrainians. It is the damage, obviously, and the devastation that we're seeing is heartbreaking. We will do everything that we can to help the people of Ukraine, certainly. But I'll say this, and you've heard us say this before, just yesterday, Russia has no business to be there in the first place. And, Russia, this dam was under Russia's control, and they bear responsibility for the destruction caused by this war. And we will do everything that we can to support the people of Ukraine at this difficult time. ਡੈਟ ਲਿਮਿਟ ਗੋਲਸ ਦਾ ਜ਼ਿਕਰ ਹੋਇਆ ਹੈ ਤੇ ਇਸ ਬਾਰੇ ਲੀਡਰ ਆਪਣਾ ਪੱਖ ਲਗਾਤਾਰ ਰੱਖ ਰਹੇ ਨੇ। ਹੁਣ ਇਸ ਬਾਰੇ ਕੀ ਹੈ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਸੈਨੇਟ ਰਿਪਬਲਿਕਨ ਲੀਡਰਸ ਦਾ ਬਿਆਨ ਸਾਹਮਣੇ ਆਇਆ ਜਿੱਥੇ ਉਹਨਾਂ ਵੱਲੋਂ ਪੋਸਟ ਡੈਟ ਲਿਮਿਟ ਗੋਲਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਬਰੀਫਿੰਗ ਦੇ ਵਿੱਚ ਉਹਨਾਂ ਵੱਲੋਂ ਇਸ ਬਾਰੇ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। The debt ceiling issue behind us, the challenge that lies ahead is to have some semblance of a regular appropriations process. We've got the Farm Bill, important to a whole lot of my members. It's going to require a lot of bipartisan cooperation to do what we need to do in the coming months. The Senate hasn't operated that way for quite a while, so it'll be interesting to see how we do it. Senator Collins is focused like a laser on getting the appropriations process as normal as possible. And all of that leads to my major concern. Look, I supported the Biden-McCarthy deal, but I was not happy with the defense number. The defense number is totally inadequate to meet the challenges that we have in Asia, not to mention Ukraine. I'm not sure at this point how to fix it, but it's a problem. It's a serious problem that hopefully we'll find some way in the course of the year to address. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ ਕਿ ਭਾਰਤੀ ਵਿਦਿਆਰਥੀ ਹੋਣਗੇ ਕੈਨੇਡਾ ਤੋਂ ਡਿਪੋਰਟ ਵਿਰੋਧੀ ਲੀਡਰ ਦੀ ਟਰੂਡੋ ਨੂੰ ਮੰਗ। ਇੱਕ ਵਾਰ ਫਿਰ ਹੋਇਆ ਵਿਆਜ ਦਰਾਂ ਵਿੱਚ ਵਾਧਾ। ਬੈਂਕ ਆਫ ਕੈਨੇਡਾ ਨੇ ਵਿਆਜ ਦਰ 4.75% ਕੀਤੀ। ਹਵਾ ਹੀ ਬਣ ਰਹੀ ਹੈ ਖਤਰਾ। ਧੂਏ ਨਾਲ ਖਤਰਨਾਕ ਹਵਾ ਬਰਕਰਾਰ। ਜੰਗਲ ਦੀ ਅੱਗ ਦੇ ਬਾਰੇ ਬੋਲੇ ਟਰੂਡੋ। ਜਾਣੋ ਕੀ ਕਰ ਰਹੀ ਹੈ ਸਰਕਾਰ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।